ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰੋ, ਵੀਡੀਓ ਦੇ ਨੀਚੇ ਦਿੱਤੇ ਗਏ ਲਾਲ ਰੰਗ ਦੇ ਬਟਨ ਤੇ ਕਲਿੱਕ ਕਰਕੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਲਈ ਨੋਟੀਫਿਕੇਸ਼ਨ ਬੈਲ ਆਈਕਨ ਤੇ ਕਲਿੱਕ ਕਰਕੇ ਉਹਨੂੰ ਆਲ ਤੇ ਕਰਕੇ ਪ੍ਰੈਸ ਕਰ ਲਓ ਜੀ, ਜੋ ਕਿ ਨਵੀਆਂ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਲੋਕੀ ਕਹਿੰਦੇ ਕਹਿਰ ਲੱਗਦਾ, ਹੁਣ ਲੋਕੀ ਕਹਿੰਦੇ ਕਹਿਰ ਲੱਗਦਾ। ਖਾ ਕੇ ਨਿਰਣੇ ਕਾਲਜੇ ਮਰ ਜੋ ਜਿਨ੍ਹਾਂ ਨੂੰ ਜੱਟ ਜ਼ਹਿਰ ਲੱਗਦਾ। ਉਹ ਖਾ ਕੇ ਨਿਰਣੇ ਕਾਲਜੇ ਮਰ ਜੋ ਜਿਨ੍ਹਾਂ ਨੂੰ ਜੱਟ। ਬਿੱਟੂ ਚੀਮੇ ਦਾ ਬੜਾ ਟਾਈਮ ਕੀਮਤੀ ਨੀ ਮੁੰਡੇ ਦਾ ਰਿਆਜ਼ ਚੱਲਦਾ। ਤੇਰਾ ਕਿੱਲਿਆਂ ਦਾ ਟੱਕ ਜੀਟੀ ਰੋਡ ਤੇ ਨੀ ਵਿੱਚ ਸਵਰਾਜ ਚੱਲਦਾ। ਦੇਖ ਕੇ ਤਰੱਕੀ ਜਿਹੜੀ ਜਾਵੇ ਨਾ ਐਵੇਂ ਸਾਲੇ ਖਾਂਦੇ ਰਹਿੰਦੇ ਖਾਦੀ। ਉਹ ਜੱਗਾ ਵਿੱਚ ਇਹਦੇ इंडिया फिर पक चैंपियन चंगा फिर अगली